ਸੋ ਸਰਕਾਰ ਵੱਲੋਂ ਇੱਕ ਕੰਪੇਨ ਚਲਾਈ ਜਾ ਰਹੀ ਆ ਸਮਾਜ ਦੇ ਵਿੱਚੋਂ ਨਸ਼ਿਆਂ ਨੂੰ ਮੁਕਤ, ਨਸ਼ਾ ਮੁਕਤ ਸਮਾਜ ਦੀ ਸਿਰਜਣਾ ਦੇ ਲਈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਲਹਿਰ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈਗਾ। ਇਹਦੇ ਇਸ ਲਹਿਰ ਦੇ ਵਿੱਚ ਰਹੀ ਹੈਗੀ ਆ, ਇਹ ਹਵਾ ਪਾਣੀ ਇਹ ਸਾਰਾ ਕੁਛ ਬਹੁਤ ਵਧੀਆ ਰਿਹਾ। ਇਹ 600 ਸਾਲਾਂ ਜਦੋਂ ਅਸੀਂ ਮਨਾਉਣਾ, ਉਹ ਲੋਕ ਜਿਹੜੇ ਮਨਾਉਣਗੇ ਉਹ ਸਾਨੂੰ ਜ਼ਰੂਰ ਯਾਦ ਕਰਨ ਕਿ ਇੱਥੇ ਬੜਾ ਕੁਛ ਇਹਨਾਂ ਨੇ ਚੰਗਾ ਕੀਤਾ, ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਨੂੰ ਲੈ ਕੇ ਉਹਦੇ 'ਤੇ ਅਮਲੀ ਰੂਪ ਦੇ ਵਿੱਚ ਕੰਮ ਕੀਤਾ ਹੈਗਾ। ਸੋ ਇਹ ਆਸ ਰੱਖਦੇ ਹਾਂ ਅਸੀਂ ਤੁਹਾਡੇ 'ਤੇ ਵੱਧ ਰੱਖਦੇ ਹਾਂ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਾ ਕੇ ਦੁਨੀਆ ਹੋਰ ਹੋਣੀ ਆ, ਲੋਕ ਹੋਰ ਆਉਣੇ ਆ, ਉਹ ਲੋਕ ਵਾਕਈ ਸਲਾਮਾ ਕਰਨ ਸਾਡੇ ਇਸ ਜੋ ਟੂਰ ਅਸੀਂ ਲੰਘ ਰਹੇ ਹਾਂ ਇਹਦੇ 'ਤੇ ਜ਼ਰੂਰ ਉਹ ਸਲਾਮਾ ਕਰਨ ਕਿ ਇਸ ਧਰਤੀ ਦੇ ਉੱਪਰ ਪਵਨ ਗੁਰੂ ਪਾਣੀ ਪਿਤਾ ਇਹ ਪਵਿੱਤਰ ਹੈਗੇ ਆ, ਇਹ ਧਰਤੀ ਦੇ ਉੱਪਰ ਨਸ਼ੇ ਆ ਜਿਹੜੇ ਉਹ ਬਿਲਕੁਲ ਖਤਮ ਹੈਗੇ ਆ। ਇੱਥੇ ਕੋਈ ਵਿਤਕਰੇਬਾਜ਼ੀਆਂ ਨਹੀਂ ਹੈਗੀਆਂ, ਇੱਥੇ ਧਰਮ ਦੇ ਨਾਂ 'ਤੇ ਕੋਈ ਲੜਾਈਆਂ ਨਹੀਂ ਹੁੰਦੀਆਂ, ਇੱਥੇ ਜਾਤੀਵਾਦ 'ਤੇ ਕੋਈ ਲੜਾਈਆਂ ਨਹੀਂ ਹੁੰਦੀਆਂ। ਅਸੀਂ ਵੇਖਦੇ ਹਾਂ ਅੱਜ ਇੱਕ ਕਿਸੇ ਕਿਰਤੀ ਦੇ ਬੰਦੇ ਨੂੰ ਕੁੱਟ ਕੁੱਟ ਕੇ ਤਾਈ ਦੇ ਘਰੇ ਵੱਜੀ, ਸਾਰਾ ਦਿਨ ਪਤਾ ਨਹੀਂ ਕੀ ਸੇਵਾਂ ਵਰਤੀਆਂ, ਅਤੇ ਇੱਥੇ ਮੈਂ ਇੱਥੇ ਚਾਹ ਲੈ ਕੇ ਜਾਣੀ ਸੀ, ਉਹ ਨਸੀਬਪੁਰੇ ਘਰੇ ਆ। ਮੈਨੂੰ ਕੀ ਪਤਾ ਉਹ ਚਾਹ ਪਈ ਆ ਜਾਂ ਦੁੱਧ ਆ, ਨਾਲੇ ਉੱਠਿਆ ਨੀ ਤੇਰਾ ਲਾਡ ਸਾਹਿਬ ਵਾਲੇ। ਕੋਈ ਨੀ ਉੱਠ ਖੜਦਾ ਭਾਈ, ਮੇਰਾ ਮੁੰਡਾ ਨਾ ਨੈਟ ਤੇ ਪੜ੍ਹਦਾ ਗਾ, ਕਲਾਸਾਂ ਕਲੂਸਾਂ ਲਾਉਂਦਾ, ਤੇ ਦੇਖੀ ਜਾਏ ਉਹ ਸਿੱਧਾ ਡੀਸੀ ਭਰਤੀ ਹੋਊਗਾ, ਰਾਤ ਨੂੰ 2-2 ਵਜੇ ਤੱਕ ਪੜ੍ਹਦਾ। ਹੋਰ ਕੀ ਪੜ੍ਹਦਾ, ਉਹ ਸਾਰੀ ਰਾਤ ਤਾਂ ਮੋਬਾਈਲ 'ਚੋਂ ਨਹੀਂ ਨਿਕਲਦਾ, ਪਤਾ ਨਹੀਂ ਕੀ ਜੂਆ ਭਾਲਦਾ, ਤੇ ਤੜਕੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਦਾ ਨਹੀਂ, ਡੀਸੀ ਸਵਾਹ ਲੱਗਣਾ 24 ਘੰਟੇ ਤਾਂ ਮੰਜੇ ਨਾਲ ਲੱਗਿਆ ਰਹਿੰਦਾ। ਉੱਠ ਖੜਦਾ ਸਾਰਾ ਦਿਨ ਚੌਂ ਚੌਂ ਚੌਂ, ਬੇ ਬੰਦਾ ਸੁੱਖੇ ਬੇ ਸੁੱਖੇ। ਓਏ ਜੇ ਬੰਦਾ ਸਦੇਹਾ ਉੱਠੇ ਹੋਰ ਨਹੀਂ ਤਾਂ ਕੰਮ ਨਹੀਂ ਕਰਾਉਣਾ, ਆ ਭਾਈ ਖੇਤ ਚਾਹ ਪਾਣੀ ਦਾ ਫੜਾਇਆ ਕਰੇ। ਕੋਈ ਨੀ ਜਦੋਂ ਪੜ੍ਹ ਕੇ ਵਿਹਲਾ ਹੋ ਜੂ ਤੇਰੇ ਨਾਲ ਕਰਾਊ ਕੰਮ, ਸਾਰਾ ਦਿਨ ਮੈਂ ਬੋਲੀ ਉੱਠ ਕਰ ਲੈ। ਆ ਗਿਆ ਮੇਰਾ ਮੁੰਡਾ, ਲੈ ਲੈ ਪੁੱਤ ਚਾਹ ਪੀ ਲੈ। ਓ ਨਹੀਂ ਨਹੀਂ ਬੀਬੇ, ਆ ਕੀ ਹੋ ਗਿਆ ਬਾਪੂ ਸਵੇਰੇ ਸਵੇਰੇ ਰੌਲਾ ਪਾਈ ਜਾਂਦਾ। ਓਏ ਰੌਲਾ ਨਾ ਪਾਵਾਂ ਤਾਂ ਹੋਰ ਕੀ ਕਰਾਂ, ਨਾ ਉੱਠਣ ਦਾ ਕੋਈ ਟਾਈਮ, ਕੰਮ ਸੇ ਕੰਮ ਜੇ ਕੋਈ ਨਹੀਂ ਕੰਮ ਕਰਾਉਣਾ ਆ ਚਾਹ ਪਾਣੀ ਦਾ ਖੇਤ ਫੜਾਇਆ ਕਰ, ਮੈਨੂੰ ਤਾਂ ਨਾਲ ਲੱਤਾਂ ਕਢਾਉਣੀਆਂ ਪਿਆ ਕਰਨ। ਓ ਬਾਪੂ ਤੈਨੂੰ ਪਤਾ ਹੀ ਆ ਪੜ੍ਹਾਈ ਥੋੜੀ ਜਿਹੀ ਔਖੀ ਆ, ਉਹ ਪੇਪਰ ਹੋ ਲੈਂਦੇ ਇਕੱਠੇ ਰਲ ਮਿਲ ਕੇ ਕੰਮ ਕਰ ਲਿਆ ਕਰਾਂਗਾ। ਕੰਮ ਕੁੰਮ ਨਹੀਂ ਪਤਾ ਲੈ, ਮੋ ਦਾ ਪੜ੍ਹਾਈ ਤੇ ਧਿਆਨ ਦੇ, ਆਸਾਨ ਕਰੇ ਇਸ ਰੱਖਿਆ ਆਪੇ ਕਰੂ ਕੰਮ ਇਹ। ਓ ਕਾਹਨੂੰ ਕੰਮ ਕਰਨ ਦੇਣਾ, ਸ਼ੀਸ਼ੇ 'ਚ ਜੜਾ ਕੇ ਰੱਖ ਦੇ ਇਹਨੂੰ। ਵੇ ਮੇਰਾ ਬਸ ਚੱਲੂ, ਮੈਂ ਤਾਂ 7 ਫੁੱਟ ਉੱਚਾ ਬਣਾਉ ਸ਼ੀਸ਼ਾ ਇਹਦੇ ਵਾਸਤੇ ਬਣਾਉ। ਉੱਚਾ ਉਹ ਚਾਹ ਛੱਡ ਬੇਬੇ, ਲੜੀ ਕਾ ਤੋਂ ਜਾਂਦੇ। ਅੱਛਾ ਬੇਬੇ ਮੈਂ ਕਹਿੰਦਾ ਸੀ ਅੱਜ ਮੈਂ ਮੋਟਰਸਾਈਕਲ ਤੇ ਕਾਲਜ ਜਾ ਆਉਂਦਾ। ਵੇ ਪੁੱਤ ਮੇਰਾ ਬਸ ਚੱਲੇ, ਤੈਨੂੰ ਹੈਲੀ ਕਵਾਟਰ ਲੈ ਦੇ। ਹਾਏ ਲੈ ਦੇ ਹੈਲੀ ਕਵਾਟਰ, ਨਾਲੇ ਬਈ ਮੋਟਰਸਾਈਕਲ ਨਹੀਂ ਮਿਲਣਾ, ਮੈਂ ਖੇਤ ਜਲਦੀ ਜਾਣਾ, ਕੰਮ ਆਣੇ ਕੰਮ ਤੇ ਨਹੀਂ ਲੱਗਣਾ। ਮੋਟਰਸਾਈਕਲ ਨਹੀਂ ਮਿਲਣਾ, ਫੜਾ ਉਰੇ ਚਾਬੀ, ਮਿਲ ਲੈਣੀ ਇਹਨੂੰ ਮੋਟਰਸਾਈਕਲ। ਫੜ ਪੁੱਤ, ਹੋਰ ਪੈਸਾ ਤੇ ਲੈ ਵੀ ਚਾਹੀਦਾ ਹੋਊਗਾ। ਪੈਸੇ ਦੇ ਦੇ ਲੈ, 1000 ਰੁਪਇਆ ਲੈ ਲੈ। ਉਹ 1000 ਰੁਪਇਆ ਕੀ ਕਰਨਾ, ਪੈਸੇ ਪੇੜਾ ਨੂੰ ਨਹੀਂ ਲੱਗਦੇ, 20 ਰੁਪਇਆ ਦਾ ਤੇਲ ਨਹੀਂ ਲੱਗਦਾ ਸ਼ਹਿਰ ਜਾਣ ਤੇ। ਤੇ ਨਾਲੇ ਗੱਲ ਸੁਣ ਲਾ ਕਾਕਾ, 1:30 ਵਜੇ ਨੂੰ ਤੂੰ ਘਰੇ ਹੋਵੇਂ, 1 ਵਜੇ ਛੁੱਟੀ ਹੋ ਜਾਂਦੀ ਆ, ਮੈਂ ਰੋਟੀ ਲੈਣ ਆਉਣਾ ਉਹ ਤੈਨੂੰ ਘਰੇ ਆ ਜੀ। ਉਹ ਮੁੜ ਆਉਂਗਾ ਬਾਪੂ, ਉੱਥੇ ਨਹੀਂ ਰਹਿੰਦਾ। ਆ ਬੇਬੇ ਸਮਝਾਇਆ ਕਰ ਕਹਿਣੂ, ਉਹ 24 ਘੰਟੇ ਕੁੱਕੜਾਂ ਵਾਂਗੂ ਲੜਦੇ ਰਹਿੰਦੇ ਆ। ਚੱਲ ਤੂੰ ਜਾ ਪੁੱਤ, ਇਹਦਾ ਤਾਂ ਆ ਖਰਾਬ ਆ। ਉਹ ਆਪੇ ਹੀ ਮੇਰਾ ਖਰਾਬ ਆ। ਤੁਰ ਕੇ ਉਹ ਕਦੇ ਤਾਂ ਕਿਸੇ ਨੂੰ ਚੰਗੀ ਸਲਾਹ ਦੇ ਦਿਆ ਕਰੋ। ਓਏ ਲੋਕਾਂ ਦੇ ਜਿੰਨੇ ਮੂੰਹ ਉਨੀਆਂ ਗੱਲਾਂ, ਓਏ ਕੋਈ ਚਿੱਟੇ ਚੁੱਟੇ ਨਾਲ ਨਹੀਂ ਮਰਦਾ। ਨਾਲੇ ਤੇਰਾ ਭਰਾ ਦੇਖ ਲਾ, 2 ਸਾਲ ਹੋ ਗਏ ਲਾਉਂਦੇ ਨੂੰ, ਕਾਲਜ ਵੀ ਜਾਂਦਾ, ਉਹ ਤਾਂ ਚੱਲ ਗੱਲ ਵੱਖਰੀ ਹੈ, ਮਹੀਨੇ 'ਚ ਇੱਕ ਦਿਨ ਜਾਂਦਾ ਗਾ, ਜਾਂਦਾ ਤਾਂ ਹੈਗਾ, ਮੈਂ ਵੀ ਤੈਨੂੰ ਇੱਕ ਕਰਾਇਆ ਦਿੰਦਾ, ਉਹ ਲਾ ਕੇ ਦੇਖ। ਨਹੀਂ ਨਹੀਂ ਗਾਲੇ, ਉਹ ਯਾਰ ਮੇਰੀ ਤਾਂ ਬੱਸ ਆਉਂਦੇ, ਮੇਰੀ ਤਾਂ ਬੇਬੇ ਆਸਾਂ ਲਾਈ ਬੈਠੀ, ਡੀਸੀ ਬਣੂਗਾ ਮੁੰਡਾ, ਉਹ ਪੜ੍ਹ ਲੈ ਕੇ ਕੋਈ ਨੌਕਰੀ ਲੱਗ ਜਾਂਗੇ। ਉਹ ਨਾਲੇ ਯਾਰ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਯਾਰ ਡੀਸੀ ਵੀ ਲੱਗ ਜੀ, ਕੁਛ ਮਰਜ਼ੀ ਲੱਗ ਜੀ, ਮੇਰੀ ਗੱਲ ਤਾਂ ਸੁਣ, ਇੱਕ ਵਾਰੀ ਲਾ ਕੇ ਦੇਖ। ਪਤਾ ਕੀ ਚੱਕਰ, ਮੈਂ ਜਿਹੜੇ ਆਪਣੇ ਯਾਰ ਦੋਸਤ ਤਾਂ ਖਾਸ ਗਿਆ ਵਾਂ, ਜੁੰਡੀ ਦੇ ਯਾਰ ਆ, ਉਹਨਾਂ ਵਾਸਤੇ ਫ੍ਰੀ ਰੱਖਦਾ, ਬਾਕੀ ਆਪਾਂ ਤਾਂ ਪੈਸੇ ਨਾਲ ਮਤਲਬ ਆਪਣ ਦਾ, ਆਪਾਂ ਨਹੀਂ ਕਿਸੇ ਨੂੰ ਫ੍ਰੀ ਪਿਆਉਂਦੇ। ਵੀਰ ਬਣੇ ਇੱਕ ਵਾਰੀ ਲਾ ਕੇ ਦੇਖ। ਨਹੀਂ ਕਾਲੇ ਯਾਰ, ਉਹ ਮੇਰਾ ਦਿਲ ਨਹੀਂ ਕਰਦਾ ਇਹੋ ਜਿਹੇ ਕੰਮ ਨੂੰ ਯਾਰ। ਯਾਰ ਸੁੱਖੇ ਤੂੰ ਪਹਿਲਾਂ ਦੱਸ, ਤੂੰ ਮੇਰਾ ਭਰਾ ਨਾ, ਤੈਨੂੰ ਅੱਜ ਤੱਕ ਮਾੜੀ ਚੀਜ਼ ਪਈ ਆ? ਮੈਂ ਕੋਈ ਬਾਈ ਭਰਾ ਦਾ ਹੈਗਾ ਯਾਰ, ਪਲੱਸ ਟੂ ਤੱਕ ਆਪਾਂ ਇਕੱਠੇ ਪੜ੍ਹੇ ਯਾਰ, ਐਂ ਕਰ। ਸੋ ਮੈਂ ਸਾਰੇ
ਬਾਹਰੋਂ ਆਏ ਇਸ ਸਥਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਨੂੰ ਜੀ ਆਇਆਂ ਬਹੁਤ ਬਹੁਤ ਧੰਨਵਾਦ।